तरती साधु की तरती साधु की कबीर धरती साधु की तस्कर बैठे तस्कर बैठे धरती साधु की कबीर धरती साधु की बैठे तस्कर बैठे धरती पार नाव व्यापी धरती पार नाव व्यापी उनको लाहू उनका लाहू लाए कबीर धरती साध की कबीर धरती साधु की तस्कर बैठे तस्कर बैठे तस्कर बैठे धरती साधु की धरती साधु की कबीर धरती साधु की धरती साधु की जिथे बैसन साधु जन जिथे बैसन साधु जन सोथान सोहंदा धरती साधु की सोथान सुहंदा ओ सेवन समरथ अपना धरती साधु की
ओ सेवन समरथ अपना, बिन से सब मंदा, बिन से सब मंदा, धरती साध की धर्मशाल, धरती साध की धर्मशाल, अपार दयार ठाकर, धर्मशाल अपार दयार ठाकर, सदा कीर्तन गावे, जह साध संत एकत्र होवे, धरती साध की जह साध संत एकत्र होवे, कहां तुझे ध्यावे, धरती साध की कबीर, धरती साध की तस्कर बैसे गाहे, धरती पार न व्यापे, बाबा कबीर जी दे आज दे श्लोक नू बड़े टिकाओ नाल ते पहला उन्दे अखरी अर्थानू समझना विचारना जरूरी हो जावेगा। मनुख आम करके साड़ी बोली विच है जेड़ा माड़ा बुराइयां वाला अवगुना वाला मनुख होवे, असी आखने आए तो धरती ते पार ही है, वो धरती ते पार है। बल्कि भाई गुरदास ने तो अकिरत कण दी व्याख्या करदा आख दिता है धरती ते पार है, पर एथे बाबा कबीर जी ने पार ना व्यापी का लफज वरत्या। देखना है बड़ी गहराई विच धरती ते पार ना होवे ना व्यापी, ते फिर होवे भी किस दा ना, जेड़ा चोर होवे, धरती साध की तस्कर बैठे आए। बड़ी हैरानगी दी गल, जिन्नी असी गहराई विच नहीं जावांगे ते बाणी नू समझ नहीं पावांगे। आम मनुख दी लाइफ दे ख्याल विच भी ये है भी बुरे मनुख जेड़े ने धरती ते पार ने। भाई गुरदास ने भी यो गल आख दित्ती, अकीर्त कण धरती ते पार है, पारे भुई अकीर्त कण, भाई गुरदास जी दे लफज ने, पारे भुई, भुई दा मतलब भूमि धरती, अकीर्त कण जेडे ने ओ बड़े बुरे तो बुरे ने धरती ते पार ने। बाबा रामदास जी दा, भाई गुरदास जी दा लफज है, पारे भुई अकिरत कण मंदी हूं मंदे, पर एथे उन्दा इलाज ते बड़ा खूबसूरत जवाब दिता ने बाबा कबीर जी ने। एथे कहिंदे धरती पार ना व्यापी है, धरती साध दी तस्कर चोर उन्दे ते आके बह गए। हुण देखना है
चोर बह गए ते चोरां दे बहन नाल धरती नूं पार ही नहीं लग्या, उंदे ते असर ही कोई नहीं। कहंदे ने कबीर धरती साध के तस्कर बैठे आए, चोर आके बैठ गए। हुण धरती पार ना व्यापी, धरती नूं पार नहीं लगा, उंदे ते कोई असर नहीं पिया। उनको लाहू लाए, उन्हूं लाहा लख मिल गया, चोरां नूं लाहा मिल गया, फायदा तो चोरां दा होया, धरती साध दी उन्हां लाहा खट लिया। हुण इस गल नूं समझण तों, अखरी अर्थ समझण तों बाद बाबा कबीर जी दे सलोक नूं समझना आसान हो जाएगा, क्योंकि गल ते साढ़े सामने सवाल दो खड़े होंगे, एक धरती केड़ी साध दी, कि साध दी कोई अपनी जमीन जायदाद धरती है, साध दी तो कोई धरती है ही नहीं, जिन्हें अपना कुछ नहीं बनाया, त्यागी है। हुण बाबा कबीर जी को पुछो जी साध कहो जिहा हुंदा, ते बाबा कबीर जी ने एक श्लोक विच आख्या, कहन लगे कबीर शाम नाम होए छाण ना छापरी, धरती तां किते रह गई, मैं तां अपनी कुल्ली भी नहीं बनाई। हुण मुकाबले तों देखना, बाबा कबीर जी ने एडा खूबसूरत सवाल इत्थे खड़ा कीता है, उथे कह रहे ने साध दी निशानी की है, ना मोए छाण ना छापरी, ना मोए घर ना ग्राउं, ना मेरा कोई घर है, ना मेरा कोई पिंड है नगर है, ग्राउं ही कोई नहीं, मेरा एड्रेस ही कोई नहीं, मेरा टिकाना ही कोई नहीं, मेरी छन कुल्ली चौंपड़ी कोई नहीं, बल्कि इत्थों तक कहता मेरा नाम ही कोई नहीं। जे मेरा मेरे बारे कोई जानना चाहे, रब भी जानना चाहे, तो मेरे सवाल बने सवाल खड़ा हो जाएगा। ये कबीर है जिहड़ा अपनी होंद कायम रखता है, वह साध नहीं। ना मोए छाण ना छापरी, ना मोए घर ना ग्राउं, मत हर पूछे कौन है, मेरे जात ना नाऊं, ना मेरी कोई जात है ना मेरा कोई नाऊं है, इसका मतलब मेरी होंद कोई नहीं। तो जिहड़ा होंद रखता है, समझदा है भी मैं कुछ हाँ, भावें साध ही आखे भी मैं साध हाँ, तां इक ख्याल करो वो फिर साध नहीं हो सकता। सतगुरु की बाणी का ही एक शब्द है जिथे ये लफज वरतते हैं, कहते ने महा गरीब जन साध अनाथ, निरा गरीब लफज नहीं वरतिया, अनाथ भी वरत दिता, मेरा कोई नहीं, जिंदे सिर ते कोई ना होवे उन्हूं अनाथ कहते ने। महा गरीब जन साध अनाथ, नानक प्रभ राखे दे हाथ, एक प्रभु मेरी संभाल करता है, मेरा कोई नहीं, मैं तो गरीब हाँ। सतगुरु ने बाणी विच इसलिए कह दिता मैं गरीब मैं मस्कीन, तेरा नाम है अधारा, मैं अंधले मैं तो अंधला, मैं अंधले की टेक तेरा नाम खुंदकारा, मैं गरीब मैं मस्कीन तेरा नाम है अधारा। हुण जिहड़ा गरीब ते अनाथ है,
ਆਪਣੇ ਆਪ ਨੂੰ ਮਹਿਸੂਸ ਕਰਦਾ, ਜਿਹੜਾ ਆਪਣੀ ਹੋਂਦ ਵੀ ਨਹੀਂ ਮੰਨਦਾ, ਛਣ ਛਾਪਰੀ ਵੀ ਨਹੀਂ ਮੰਨਦਾ, ਉਹ ਸਾਧ ਦੀ ਧਰਤੀ ਕਿਹੜੀ ਹੋਈ? ਸਵਾਲ ਇੱਥੇ, ਕਬੀਰ ਧਰਤੀ ਸਾਧ ਕੀ ਹੈ? ਅੱਜ ਦੇ ਸਾਧ ਦੀ ਗੱਲ ਨਹੀਂ, ਅੱਜ ਦੇ ਸਾਧ ਤਾਂ ਉਹ ਨਾ ਆਪਣੇ ਆਪ ਨੂੰ ਖਵਾਉਂਦੇ ਨੇ ਜਿਨ੍ਹਾਂ ਦੀ 50-50 60-60 ਏਕੜ ਵਿੱਚ ਡੇਰੇ ਹੀ ਨੇ। ਕੀਮਤੀ ਕਾਰਾਂ ਸੰਸਾਰ ਦੀਆਂ ਜਿਹੜੀਆਂ ਨਸੀਬ ਕਿਸੇ ਨੂੰ ਦੇਖਣੀਆਂ ਨਸੀਬ ਨਹੀਂ ਹੁੰਦੀਆਂ, ਉਹਨਾਂ ਦੇ ਉਹ ਮਾਲਕ ਨੇ। ਉਹ ਅਨਾਥ ਵੀ ਨਹੀਂ, ਵੱਡੀਆਂ ਵੱਡੀਆਂ ਸਰਕਾਰਾਂ ਉਹਨਾਂ ਦੀਆਂ ਪੇਰੈਂਟਸ ਨੇ, ਉਹਨਾਂ ਨੂੰ ਅਸੀਂ ਕਿਵੇਂ ਆਖਾਂਗੇ ਇਹ ਸਾਧ ਨੇ? ਪਰ ਬਾਬਾ ਕਬੀਰ ਜੀ ਨੇ ਕਹਿ ਦਿੱਤਾ ਜਿਹੜਾ ਅਸੀਂ ਉਹ ਲਫ਼ਜ਼ ਸਮਝਣਾ। ਧਰਤੀ ਸਾਧ ਕੀ? ਧਰਤੀ ਸਾਧ ਦੀ ਹੋਵੇ ਤੇ ਉਹਦੇ ਤੇ ਚੋਰ ਆ ਕੇ ਬਹਿ ਜਾਏ। ਹੁਣ ਇੱਥੇ ਦੋ ਸਵਾਲ ਨੇ, ਜੇ ਸਾਧ ਆਪਣੀ ਹੋਂਦ ਕਾਇਮ ਰੱਖਦਾ ਹੈ ਤਾਂ ਉਹ ਸਾਧ ਨਹੀਂ, ਤੇ ਜੇ ਸਾਧ ਦਾ ਕੁਝ ਨਹੀਂ, ਉਹ ਗਰੀਬ ਹੈ ਤੇ ਉਹ ਅਨਾਥ ਹੈ, ਤਾਂ ਫਿਰ ਧਰਤੀ ਸਾਧ ਕੀ ਦਾ ਕੀ ਮਤਲਬ? ਉਹ ਧਰਤੀ ਕਿਹੜੀ ਹੈ ਜਿਹੜੀ ਸਾਧ ਦੀ ਹੈ? ਜਿਸ ਧਰਤੀ ਦਾ ਉਹ ਮਾਲਕ ਹੈ। ਤੇ ਦੂਜਾ ਸਵਾਲ ਹੈ, ਉਹ ਚੋਰ ਕਿਹੜੇ ਨੇ? ਦੋਵਾਂ ਚੀਜ਼ਾਂ ਨੂੰ ਸਮਝਣ ਨਾਲ ਬਾਬਾ ਕਬੀਰ ਜੀ ਦਾ ਇਹ ਸਲੋਕ ਸਮਝਣਾ ਆਸਾਨ ਹੋ ਜਾਏਗਾ। ਚੋਰ ਸਮਝਣੇ ਤੇ ਧਰਤੀ ਸਮਝਣੇ। ਤੇ ਫਿਰ ਇੱਕ ਅਜੀਬ ਕਿਸਮ ਦਾ ਸਵਾਲ ਨਾਲ ਹੋਰ ਖੜਾ ਇਹ ਕਰ ਦਿੱਤਾ ਕਿ ਸਾਧ ਦੀ ਧਰਤੀ ਤੇ ਚੋਰ ਆ ਗਏ, ਧਰਤੀ ਸਾਧ ਕੀ, ਤਸਕਰ ਬੈਠੇ ਆਏ ਵੈਸੇ ਆਏ। ਤੇ ਸਵਾਲ ਤੀਜਾ ਇਹ ਖੜਾ ਹੋ ਗਿਆ ਕਿ ਧਰਤੀ ਨੂੰ ਕੋਈ ਭਾਰ ਨਹੀਂ ਵਿਆਪਿਆ, ਉਹਦਾ ਕੋਈ ਫਰਕ ਨਹੀਂ, ਉਹਦੇ 'ਤੇ ਕੋਈ ਅਸਰ ਨਹੀਂ ਪਿਆ, ਤੇ ਚੋਰਾਂ ਨੂੰ ਲਾਹਾ ਹੋ ਗਿਆ, ਚੋਰਾਂ ਨੂੰ ਲਾਭ ਹੋ ਗਿਆ। ਹੁਣ ਪਹਿਲੇ ਸਵਾਲ ਦਾ ਜਵਾਬ ਗੁਰੂ ਨੇ ਬਾਣੀ ਵਿੱਚ ਦਿੱਤਾ, ਹੁਣੇ ਤੁਕ ਆਈ ਸੀ। ਧਰਮ ਸਾਲ ਅਪਾਰ ਦਿਆਲ ਠਾਕਰ, ਸਦਾ ਕੀਰਤਨ ਗਾਵੇ ਜੈ ਸਾਧ ਸੰਤ, ਇਕੱਤਰ ਹੋਵੇ ਧਰਤੀ ਸਾਧ ਕੀ। ਸਾਧ ਦੀ ਆਪਣੀ ਕੋਈ ਧਰਤੀ ਵੱਖਰੀ ਨਹੀਂ, ਕਿਸੇ ਧਰਤੀ ਦਾ ਕਿਸੇ ਡੇਰੇ ਦਾ ਮਾਲਕ ਸਾਧ ਨਹੀਂ ਹੋ ਸਕਦਾ। ਸਤ ਸੰਗਤ ਜਿਹੜੀ ਹੈ, ਸਾਧ ਸੰਗਤ ਜਿਹੜੀ ਹੈ, ਉਹ ਹੀ ਸਾਧ ਦੀ ਧਰਤੀ ਹੈ, ਉੱਥੇ ਹੀ ਰੱਬ ਰਹਿੰਦਾ। ਆਪ ਪਿਛਲੇ ਦਿਨਾਂ 'ਚ ਤੁਕ ਆਈ ਸੀ ਗੁਰਬਾਣੀ ਦੀ, ਸਤਿਗੁਰੂ ਕਹਿੰਦੇ ਨੇ ਹਉ ਮਨ ਤਨ ਖੋਜੀ ਭਾਲ ਭਲਾਈ, ਕਿਉਂ ਪਿਆਰਾ ਪ੍ਰੀਤਮ ਮਿਲੇ ਮੇਰੀ ਮਾਈ, ਮਿਲ ਸਤ ਸੰਗਤ ਖੋਜ ਦਸਾਈ, ਵਿੱਚ ਸੰਗਤ ਹਰ ਪ੍ਰਭ ਵਸੇ ਜੀਓ ਧਰਤੀ ਸਾਧ ਕੀ। ਸਾਧ ਦੀ ਧਰਤੀ ਤੇ ਰੱਬ ਰਹਿੰਦਾ, ਸਾਧੂ ਨੇ ਬਾਣੀ ਅੰਦਰ ਇਸੇ ਲਈ ਆਖਿਆ ਪ੍ਰਭ ਜੀ ਵਸੈ, ਪਰ ਰੋਜ਼ ਪੜ੍ਹਦੇ ਹਾਂ ਸੁਖਮਣੀ ਸਾਹਿਬ ਵਿੱਚ ਵੀ ਇਹ ਲਾਈ, ਪ੍ਰਭ ਜੀ ਵਸੈ ਸਾਧ ਕੀ ਰਸਨਾ। ਉਹ ਧਰਤੀ ਹੈ ਸਾਧ ਦੀ ਜਿੱਥੇ ਰੱਬ ਵੀ ਬੈਠਾ, ਰੱਬ ਵੀ ਉੱਥੇ, ਪ੍ਰਭੂ ਦਾ ਮਾਲਕ ਜਿਹਨੇ ਸਾਰੇ ਸੰਸਾਰ ਨੂੰ ਆਪਣਾ ਘਰ ਬਣਾਇਆ। ਇਹ ਜੱਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਉਹ ਇੰਨਾ ਸੂਖਸ਼ਮ ਵੀ ਹੈ ਕਿ ਸਾਧ ਦੀ ਰਸਨਾ ਤੇ ਰਹਿੰਦਾ। ਧਰਤੀ ਸਾਧ ਦੀ ਕੀ ਹੈ? ਆ ਸੰਸਾਰਿਕ ਧਰਤੀ ਜ਼ਮੀਨਾਂ ਨਹੀਂ ਜਿਨ੍ਹਾਂ ਦੀਆਂ ਰਿਸ਼ਟੀਆਂ ਹੁੰਦੀਆਂ ਨੇ, ਇਹ ਡੇਰੇ ਨਹੀਂ ਜਿਹੜੇ ਇੱਟਾਂ ਪੱਥਰਾਂ ਦੇ ਬਣਦੇ ਨੇ। ਸਾਧ ਦੀ ਧਰਤੀ ਤਾਂ ਹੈ, ਪ੍ਰਭ ਜੀ ਵਸੈ ਸਾਧ ਕੀ ਰਸਨਾ, ਜਿੱਥੇ ਸਾਧੂ ਦੀ ਰਸਨਾ ਅਤੇ
गुण ने सिमरन है प्रभु याद है उत्थे रब रहिंदा है क्योंकि वो साध दी धरती है। साध दी धरती का मसला आ गया ते हुण आ गया मसला उत्थे चोर बैठे ने गुरु ने बाणी विच हर गल दा जवाब आपां बाणी विचों लैणा है। सतगुरु कहिंदे ने मूसन हार पंच बटवारे सुने नगर परे ठग हारे पंच चोर आगे भगे पंच चोर मिल लागे नगरिया राम नाम धन हिरिया इस देई अंदर पंच चोर वसें काम क्रोध लोभ मोह अहंकारा ये चोर ने ते उथे लफज ने धरती साध की तस्कर बैठे हैं चोर आके बह गए कहन लगे मूसन हर पंच बटवारे सुने नगर परे ठग हारे पर ओ चोर खतरनाक ने जिन्ना नू नगर सुनना मिल जाए जिथे कोई आठ ही ना होवे पर ए नगर जेड़ा साध दा है जड़ी धरती साध की है उन्दा ते पहला ए निशानी आ चुकी है कि जिथे बैसन जा साध जान सो थान सौंदा ओ सेवन समर्थ अपना ओ सिमरन विच जुड़े हुए ने उत्थे वाहेगुरु वाहेगुरु की आवाज़ आउंदी उत्थे राम राम की आवाज़ आउंदी उत्थे गुण बैठे ने पहला उस नगर सुनना तो है ही नहीं आहुने ही तो काई सी कि धर्मशाल अपार दयाल ठाकुर सदा कीर्तन गावे उत्थे प्रभु दियां सिफतां दिन रात चलदियां ने और नगर तां सुनना हुंदा ही नहीं जिहड़ी साध संगत ओहो ही सतगुरु ने कह दिता सत संगत कैसी जानिए जिथे एको नाम वखाणीए एक धुन वांगू चलदा रवे कदे रब विसरे ही ना ते जिहड़ी इहो जी धरती हिरदे दी है उन्हूं सुननी धरती ते आ के नहीं सकते। हुण चोरां दा जिहड़ा खतरा है वह सुननियां धरतियां नूं है जिथे कोई आहट ही नहीं। सतगुरु कहिंदे ने मूसन हार पंच बटवारे सुने नगर परे ठग हारे उन ते रखे बाप ना माई उन ते रखे मीत ना भाई उन्हां तो कोई राखी नहीं कर सकता वो अंदर बैठे ने ते इन्ना प्रभावशाली होके बैठे ने कोई मां बाप तेरे काम क्रोध लोभ अहंकार नू नहीं काढ़ सकता कोई मित्र दोस्त तेरी ओ मदद नहीं कर सकता जी फिर किवें उन्हां कोलों छुटकारा होवे उत्थे फिर लफज धरती साध की आ जाएगा है साध दी धरती ते जा चोर नू आख्या जा रहा है साध दी धरती ते जा कहिंदे ने उन तेरा खे बाप ना भाई उन तेरा खे मीत ना भाई दरब से आनप ना ओहे रहते किसे दौलत दे के किस रिश्वत दे के विकड़िया नहीं जा सकता उन्होंने आप कई बार किसी मकान ते किसी का कब्जा हो जाएगा आखी का कोई सौदा कर लो इन्हू कुछ दे के कढ़ दियो दर्ब नाल भी नहीं निकलते जिन्ना दर्ब ज्यादा होंदा उन्ने वो ज्यादा मजबूत होंदे ने तुहाडे हिरदे ते जे तुसी अपनी सियाणप चतराइयां नाल उन्हां नू कढ़ना चाहो तां भी नहीं निकलते फिर किवें निकलन
ਗੁਰੂ ਅਗਲੀ ਲਾਈਨ ਅੰਦਰ ਜਵਾਬ ਦਿੰਦੇ ਨੇ ਤੇ ਉਹ ਜਵਾਬ ਵੀ ਉਸੇ ਧਰਤੀ ਸਾਧਕੀ ਦਾ ਦਿੰਦੇ ਨੇ। ਹੁਣ ਤੇ ਰਾਖੇ ਮੀਤ ਨਭਾਈ ਦਰਬ ਸਿਆਣਪਣਾ ਓਏ ਰਹਿਤੇ ਸਾਧ ਸੰਗ ਸਾਧ ਸੰਗ ਓਏ ਦੁਸ਼ਟ ਵਸ ਹੋਤੇ ਧਰਤੀ ਸਾਧ ਕੀ। ਸਾਧ ਸੰਗਤ ਸਾਧ ਦੀ ਧਰਤੀ ਹੈ। ਹੁਣ ਚੋਰ ਵੀ ਉੱਥੇ ਆ ਕੇ ਬੈਠ ਗਏ। ਇੱਥੇ ਵੀ ਇੱਕ ਗੱਲ ਸਮਝਣੀ ਕਿ ਕੀ ਕਾਰਨ ਹੈ, ਧਰਤੀ 'ਤੇ ਤਾਂ ਉਹਨਾਂ ਦੇ ਆਉਣ ਦਾ ਕੋਈ ਨੁਕਸਾਨ ਨਹੀਂ, ਭਾਰ ਨਹੀਂ ਬਣਿਆ ਅਤੇ ਚੋਰਾਂ ਨੂੰ ਲਾਹਾ ਹੋ ਗਿਆ। ਹੁਣ ਇੱਥੇ ਇੱਕ ਗੱਲ ਸਮਝਣੀ, ਸਾਧ ਸੰਗਤ 'ਤੇ ਦੁਸ਼ਟਤਾ ਦਾ ਜੇ ਪ੍ਰਭਾਵ ਪੈ ਜਾਏ ਤਾਂ ਫਿਰ ਸਾਧ ਸੰਗਤ ਕਾਹਦੀ ਹੋਈ। ਐਗਜ਼ਾਂਪਲ ਵਜੋਂ ਗੁਰੂ ਨਾਨਕ ਅਤੇ ਭੂਮੀਆਂ ਚੋਰ ਮਿਲੇ, ਦੋਨੋਂ ਹੀ ਮਿਲੇ ਨਾ, ਆਹਮੋ ਸਾਹਮਣੇ ਤਾਂ ਹੋਵੇ, ਗੱਲਬਾਤ ਵੀ ਹੋਈ, ਵਿਚਾਰ ਵਟਾਂਦਰਾ ਵੀ ਹੋਇਆ। ਹੁਣ ਭੂਮੀਆਂ ਚੋਰ ਹੈ, ਗੁਰੂ ਨਾਨਕ ਸਾਧ ਜਨਮ ਦੇਣ ਵਾਲਾ ਹੈ, ਮਹਾਨ ਹੈ, ਦੋਵੇਂ ਇਕੱਠੇ ਬੈਠੇ ਨੇ, ਵਿਚਾਰ ਕਰ ਰਹੇ ਨੇ। ਹੁਣ ਭਲਾ ਦੱਸਿਓ ਪ੍ਰਭਾਵ ਕਿੰਦਾ ਪਿਆ, ਗੁਰੂ ਨਾਨਕ ਚੋਰ ਬਣ ਗਿਆ ਕਿ ਚੋਰ ਸਾਧ ਬਣ ਗਿਆ, ਲਾਭ ਕਿਹਨੂੰ ਹੋਇਆ? ਸਾਡੇ ਸਾਹਮਣੇ ਹਿਸਟਰੀ ਹੈ। ਗੁਰੂ ਨਾਨਕ ਅਤੇ ਭੂਮੀਆਂ ਚੋਰ ਮਿਲਦੇ ਨੇ, ਗੁਰੂ ਨਾਨਕ ਅਤੇ ਭੂਮੀਆਂ ਚੋਰ ਦਾ ਕੋਈ ਅਸਰ ਨਹੀਂ, ਧਰਤੀ ਭਾਰ ਨਾ ਵਿਆਪੀ। ਜਿਹੜੀ ਸਾਧ ਦੀ ਧਰਤੀ ਹੈ ਨਾ, ਹਿਰਦੇ ਰੂਪ ਧਰਤੀ, ਉਹਦੇ 'ਤੇ ਕੋਈ ਅਸਰ ਨਹੀਂ ਹੁੰਦਾ ਚੋਰ ਦਾ। ਕੈਸਾ ਦ੍ਰਿਸ਼ਟਾਂਤ ਹੈ ਦੀਪਲੀ, ਹਿਰਦਾ ਜਿਹਦੇ ਵਿੱਚ ਸਤਸੰਗ ਹੈ, ਸੱਚ ਵਸਦਾ ਹੈ ਸਾਧ, ਉਹ ਧਰਤੀ ਹੈ ਸਾਧ। ਅਤੇ ਜਿਹੜੀ ਸਾਧ ਦੀ ਧਰਤੀ ਹੋਵੇ ਉਹਦੇ 'ਤੇ ਚੋਰ ਬੈਠ ਵੀ ਜਾਏ ਉਹਦਾ ਕੋਈ ਅਸਰ ਨਹੀਂ, ਜਿਵੇਂ ਭੂਮੀਏ ਚੋਰ ਦਾ ਗੁਰੂ ਨਾਨਕ 'ਤੇ ਕੋਈ ਅਸਰ ਨਹੀਂ। ਗੁਰੂ ਨਾਨਕ ਦਾ ਅਸਰ ਭੂਮੀਏ ਚੋਰ 'ਤੇ, ਲਾਹ ਤਾਂ ਲਾਭ ਤਾਂ ਉਸ ਬੈਠਣ ਦਾ ਚੋਰ ਨੂੰ ਹੋਇਆ, ਚੋਰ ਨੇ ਤਾਂ ਲਾਹ ਖੱਟ ਲਿਆ। ਜੇ ਭੂਮੀਆਂ ਚੋਰ ਗੁਰੂ ਨਾਨਕ ਕੋਲ ਨਾ ਬਹਿੰਦਾ ਖੋਰੇ, ਉਹ ਸਾਧ ਨਾ ਬਣਦਾ, ਉਹਨੂੰ ਲਾਹਾ ਹੋ ਗਿਆ। ਗੁਰੂ ਨਾਨਕ ਦਾ ਕੋਈ ਫਰਕ ਨਹੀਂ ਪਿਆ ਚੋਰ ਦੇ ਕੋਲ ਬੈਠਣ ਨਾਲ। ਦ੍ਰਿਸ਼ਟਾਂਤ ਵਜੋਂ ਹੋਰ ਅੱਗੇ ਚੱਲੀਏ, ਗੁਰੂ ਨੇ ਕਿਹਾ, ਸਤਿਗੁਰੂ ਬਾਣੀ ਵਿੱਚ ਕਹਿੰਦੇ ਨੇ, ਚੰਦਨ ਕਾ ਬਿਰਵਾ ਵਾਲਾ ਚੰਦਨ ਕਾ ਬਿਰਵਾ ਵਾਲਾ ਬੇੜੇ ਢਾਕ ਪਲਾਸ ਓਏ ਵੀ ਚੰਦਨ ਹੋਏ ਰਹੇ ਬਸੇ ਜੋ ਚੰਦਨ ਪਾਸ ਤੁਮ ਚੰਦਨ ਹਮ ਇਰਿੰਡ ਵਾਪਰੇ ਸੰਗ ਤੁਮਾਰੇ ਬਾਸਾ। ਚੰਦਨ ਦੇ ਕੋਲ ਇਰਿੰਡ ਦਾ ਬੂਟਾ ਪੈਦਾ ਹੋ ਗਿਆ, ਦੋਵਾਂ ਦੀ ਸੰਗਤ ਹੋ ਗਈ, ਇਕੱਠੇ ਬੈਠੇ ਨੇ ਇੱਕੋ ਧਰਤੀ 'ਤੇ, ਉੱਥੇ ਚੰਦਨ ਪੈਦਾ ਹੋਇਆ ਹੈ, ਉੱਥੇ ਨਾਲ ਹੀ ਪੈਦਾ ਹੋ ਗਿਆ ਅਰਿੰਡ। ਕੀ ਹੁਣ ਅਰਿੰਡ ਦੇ ਨਾਲ ਪੈਦਾ ਹੋਣ ਨਾਲ ਚੰਦਨ ਅਰਿੰਡ ਹੋ ਜਾਏਗਾ ਕਿ ਅਰਿੰਡ ਚੰਦਨ ਹੋ ਜਾਏਗਾ? ਇਹ ਸਾਡੇ ਸਾਹਮਣੇ ਸਵਾਲ ਨੇ, ਜਿਹੜੇ ਬਾਬਾ ਕਬੀਰ ਜੀ ਦੇ ਸਲੋਕ ਨੂੰ ਬੜਾ ਸਪਸ਼ਟ ਕਰਦੇ ਨੇ। ਹੁਣ ਇਹ ਅਸੀਂ ਮੰਨਦੇ ਹਾਂ, ਉਹ ਗੁਰਬਾਣੀ ਕਹਿ ਰਹੀ, ਤੁਮ ਚੰਦਨ ਹਮ ਇਰਿੰਡ ਵਾਪਰੇ ਸੰਗ ਤੁਮਾਰੇ ਬਾਸਾ, ਨੀਚ ਰੂਖ ਤੇ ਊਚ ਭੈ ਹੈ। ਅਰਿੰਡ ਜਿਹੜਾ ਉਹ ਚੰਦਨ ਬਣ ਗਿਆ, ਚੰਦਨ ਕੇ ਸੰਗ ਤਰਵਰ ਵਿਗਰੇ ਹੋ ਸੋ ਤਰਵਰ ਚੰਦਨ ਹੋਏ ਨੇ ਬਰੇ ਹੋ। ਜੇ ਕੋਈ ਢਾਕ ਪਲਾਸ, ਜੇ ਕੋਈ ਕਿੱਕਰ ਟਾਹਲੀ ਪੈਦਾ ਹੋ ਗਈ ਹੈ ਚੰਦਨ ਦੇ ਨੇੜੇ,
ਤਾਂ ਚੰਦਨ ਨੇ ਕਿੱਕਰ ਨਹੀਂ ਬਣ ਜਾਣਾ। ਸਾਧ ਦੀ ਨਿਸ਼ਾਨੀ ਕੀ ਹੈ? ਚੰਦਨ ਨੇ ਕਿੱਕਰ ਨਹੀਂ ਬਣ ਜਾਣਾ, ਕਿੱਕਰ ਨੇ ਚੰਦਨ ਬਣਨਾ ਹੈ। ਚੰਦਨ ਨੇ ਟਾਹਲੀ ਨਹੀਂ ਬਣ ਜਾਣਾ, ਟਾਹਲੀ ਨੇ ਚੰਦਨ ਬਣਨਾ ਹੈ। ਉਹਦੇ ਨੇੜੇ ਕਿੱਕਰ ਪੈਦਾ ਹੋ ਜਾਏ ਤੇ ਕੋਈ ਫਰਕ ਨਹੀਂ ਪੈਂਦਾ ਚੰਦਨ ਨੂੰ, ਕੋਈ ਉਹਨੇ ਉਹਦਾ ਪ੍ਰਭਾਵ, ਉਹਦੀ ਸੁਗੰਧੀ ਜਾਂ ਉਹਦੀ ਖੁਸ਼ਬੂ ਨਹੀਂ ਲੈਣੀ, ਉਹਦਾ ਰੂਪ ਨਹੀਂ ਧਾਰਨ ਕਰਨਾ, ਬਲਕਿ ਲਾਹਾ ਤਾਂ ਕਿੱਕਰ ਨੂੰ ਹੋਣਾ, ਉਹਦੇ ਵਿੱਚ ਖੁਸ਼ਬੂ ਆ ਜਾਣੀ ਹੈ। ਲਾਹਾ ਤਾਂ ਟਾਹਲੀ ਨੂੰ ਹੋਣਾ, ਰਿੰਡ ਨੂੰ ਹੋਣਾ, ਉਹਦੇ ਵਿੱਚ ਖੁਸ਼ਬੂ ਆ ਜਾਣੀ। ਇਹ ਤੀਸਰੇ ਗੱਲ ਦਾ ਜਵਾਬ ਸੀ। ਕਹਿਣ ਲੱਗੇ ਧਰਤੀ ਸਾਧ ਕੀ ਸਤਸੰਗ, ਸਾਧ ਦੇ ਬਚਨ, ਸਾਧ ਦੀ ਵਿਚਾਰਧਾਰਾ, ਸਾਧ ਦੇ ਜੀਵਨ ਦਾ ਪ੍ਰਭਾਵ। ਉੱਥੇ ਆ ਕੇ ਤਸਕਰ ਚੋਰ ਵੀ ਬਹਿ ਜਾਏ ਤਾਂ ਉਹਦਾ ਸਾਧ ਦਾ ਕੋਈ ਨੁਕਸਾਨ ਨਹੀਂ ਕਰ ਸਕਦਾ, ਉਹਨੂੰ ਉਹ ਰਿੰਡ ਨਹੀਂ ਬਣਾ ਸਕਦਾ, ਉਹਨੂੰ ਉਹ ਭੂਮੀਆਂ ਚੋਰ ਨਹੀਂ ਬਣਾ ਸਕਦਾ। ਇੱਕ ਖਿਆਲ ਕਰਿਓ, ਉਹਦਾ ਨੁਕਸਾਨ ਨਹੀਂ, ਹਾਂ ਉਹਦੇ ਕੋਲੋਂ ਉਹਨੂੰ ਲਾਹਾ ਮਿਲ ਸਕਦਾ। ਉਹ ਚੋਰ ਵੀ ਉੱਥੇ ਆ ਕੇ ਭੂਮੀਆਂ ਚੋਰ ਵੀ ਸਾਧ ਬਣ ਸਕਦਾ, ਉੱਥੇ ਆ ਕੇ ਕੋਈ ਸੱਜਣ ਠੱਗ ਵੀ ਠੱਗੀ ਛੱਡ ਸਕਦਾ, ਪਰ ਸੱਜਣ ਠੱਗ ਦਾ ਅਸਰ ਗੁਰੂ ਨਾਨਕ 'ਤੇ ਨਹੀਂ ਹੋ ਸਕਦਾ। ਦੋਵਾਂ ਦਾ ਆਪਸੀ ਫਰਕ ਕੀ ਹੈ? ਔਰ ਇਹੋ ਗੱਲ ਬਾਬਾ ਕਬੀਰ ਜੀ ਨੇ ਇੱਥੇ ਆਖੀ। ਕਹਿਣ ਲੱਗੇ, ਮੈਂ ਦੇਖਦਾ ਕੀ ਹਾਂ, ਕੋਟ ਤੀਰਥ ਮੱਜਣ ਇਸ਼ਨਾਨਾ, ਇਸ ਕਲ ਮੈਂ ਮੈਲ ਭਰੇਜੇ। ਕਰੋੜਾਂ ਤੀਰਥਾਂ 'ਤੇ ਇਸ਼ਨਾਨ ਕਰ, ਪਰ ਇਹ ਮੈਲ ਦੂਰ ਨਹੀਂ ਹੁੰਦੀ, ਤੂੰ ਚੰਦਨ ਨਹੀਂ ਬਣ ਸਕਦਾ। ਕੋਟ ਤੀਰਥ ਮੱਜਣ ਇਸ਼ਨਾਨਾ, ਇਸ ਕਲ ਮੈਂ ਮੈਲ ਭਰੀ ਜਾਏ, ਉਹਦੇ ਨਾਲ ਤੂੰ ਪਵਿੱਤਰ ਨਹੀਂ ਹੋ ਸਕਦਾ। ਕਿਸੇ ਤੀਰਥ 'ਤੇ ਇਸ਼ਨਾਨ ਕਰਨ ਨਾਲ ਤੇਰੇ ਅੰਦਰ ਦੀ ਮੈਲ ਨਹੀਂ ਜਾ ਸਕਦੀ। ਬਾਹਰੋਂ ਧੋਤੀ ਤੂੰਬੜੀ, ਅੰਦਰ ਵਿਸ ਨੇ ਕੋਰ। ਅਗਲੀ ਲਾਈਨ ਅੰਦਰ ਬੜੀ ਖੂਬਸੂਰਤ ਆਖਿਓ, ਕਹਿਣ ਲੱਗੇ, ਸਾਧ ਭਲੇ ਅਣ ਨਾਤਿਆਂ, ਸਾਧ ਜਿਹਦੇ ਅੰਦਰ ਸੱਚ ਵੱਸਦਾ ਹੈ, ਜਿਹੜਾ ਆਪਣੀ ਹੋਂਦ ਖਤਮ ਕਰ ਚੁੱਕਾ ਹੈ, ਐਸਾ ਮਨੁੱਖ ਜਿਹੜਾ ਹੈ ਉਹ ਤਾਂ ਨਾ ਵੀ ਤੀਰਥਾਂ 'ਤੇ ਇਸ਼ਨਾਨ ਕਰੇ ਤਦ ਵੀ ਭਲਾ ਹੈ, ਤਦ ਵੀ ਚੰਗਾ ਹੈ। ਸਾਧ ਭਲੇ ਅਣ ਨਾਤਿਆਂ, ਬਿਨਾਂ ਨਹਾਉਣ ਨਾ ਤੀਰਥਾਂ 'ਤੇ ਜਾਵੇ ਤਦ ਵੀ ਸਾਧ ਸਾਧ ਹੈ। ਪਰ ਚੋਰ ਸੇ ਚੋਰ ਹੈ ਚੋਰ, ਚੋਰ ਭਾਵੇਂ ਲੱਖ ਵਾਰ ਇਸ਼ਨਾਨ ਕਰ ਲਵੇ ਉਹਨੇ ਚੋਰ ਹੀ ਰਹਿਣਾ। ਹੁਣ ਜੀ ਚੋਰ ਕਿਵੇਂ ਬਦਲੇ? ਕਹਿਣ ਲੱਗੇ, ਉਹ ਤੀਰਥਾਂ 'ਤੇ ਇਸ਼ਨਾਨ ਕਰਨ ਨਾਲ ਨਹੀਂ ਬਦਲਦਾ, ਉਹ ਸਾਧ ਸੰਗਤ ਵਿੱਚ ਬਦਲ ਸਕਦਾ ਹੈ, ਜਿਹੜੀ ਧਰਤੀ ਸਾਧ ਕੇ। ਇਸ ਲਈ ਇਸ ਲਾਈਨ ਵਿੱਚ, ਇਸ ਇੱਕ ਇਸ ਸ਼ਬਦ ਦੀਆਂ ਦੋ ਲਾਈਨਾਂ ਵਿੱਚ ਸਾਰੀ ਗੱਲ ਸਪਸ਼ਟ ਕਰ ਦਿੱਤੀ। ਕਹਿਣ ਲੱਗੇ, ਕੋਟ ਮੱਜਣ ਤੀਰਥ ਇਸ਼ਨਾਨਾ, ਇਸ ਕਲ ਮੈਂ ਮੈਲ ਭਰੀ ਜੈ। ਅਤੇ ਅਗਲੀ ਲਾਈਨ ਵਿੱਚ ਕਹਿਣ ਲੱਗੇ, ਸਾਧ ਸੰਗਤ ਜੋ ਹਰ ਗੁਣ ਗਾਵੈ ਸੋ ਨਿਰਮਲ ਕਰ ਲਈ ਜੈ। ਜਿਹੜਾ ਸਾਧ ਦੀ ਧਰਤੀ 'ਤੇ ਸਾਧ ਸੰਗਤ ਵਿੱਚ ਆ ਜਾਏ ਉੱਥੇ ਉਹਦੀ ਮੈਲ ਉਤਰ ਸਕਦੀ ਹੈ, ਉੱਥੇ ਮੈਲ ਉਤਰ ਸਕਦੀ ਹੈ। ਸਤਿਗੁਰੂ ਦੀ ਬਾਣੀ ਦਾ ਇੱਕ ਸ਼ਬਦ ਇਸੇ ਲਈ ਬੜਾ ਸਪਸ਼ਟ ਕਰਦਾ ਹੈ। ਕਹਿੰਦਾ, ਮਹਿਮਾ ਸਾਧੂ ਸੰਗ ਕੀ ਸੁਣੋ ਮੇਰੇ ਮੀਤਾ। ਉਹ ਮਿੱਤਰੋ, ਸਾਧ ਸੰਗਤ ਦੀ ਮਹਿਮਾ ਸੁਣ ਲਓ, ਉਹ ਧਰਤੀ ਸਾਧ ਕੀ ਹੈ? ਕੋਈ ਡੇਰੇ ਧਰਤੀ ਸਾਧ ਕੀ ਨੇ? ਕੋਈ ਮਹਾਲ ਮਾੜੀਆਂ ਧਰਤੀ ਸਾਧ ਕੀ ਨੇ? ਜਿਸ ਧਰਤੀ ਸਾਧ ਨੇ ਸਾਡਾ ਜੀਵਨ ਬਦਲਣਾ, ਜਿਹਨੂੰ ਅੰਦਰੋਂ ਚੋਰਾਂ ਦੇ ਅੰਦਰੋਂ ਚੋਰੀ ਖਤਮ ਕਰਨੀ ਹੈ, ਠੱਗਾਂ ਦੇ ਅੰਦਰੋਂ ਠੱਗੀ ਖਤਮ ਕਰਨੀ ਹੈ ਅਤੇ ਸੱਜਣ ਬਣਾਉਣੀ, ਉਹ ਹੈ ਧਰਤੀ ਸਾਧ ਕੇ। ਕਹਿਣ ਲੱਗੇ, ਇਸ ਲਈ ਉਹਦੀ ਉਪਮਾ ਸੁਣੋ। ਸਤਿਗੁਰੂ ਕਹਿੰਦੇ ਨੇ ਕਿ ਦੁਨੀਆਂ ਦੇ ਲੋਕੋ, ਮਹਿਮਾ ਸਾਧੂ ਸੰਗ ਕੀ ਸੁਣੋ ਮੇਰੇ ਮੀਤਾ,
ਤੇ ਅਗਲੀ ਲਾਈਨ ਵਿੱਚ ਲਫ਼ਜ਼ ਸਨ ਮੈਲ ਖੋਈ ਕੋਟ ਅੱਗ ਹਰੇ। ਅੰਦਰੋਂ ਪਾਪਾਂ ਦੀ ਮੈਲ ਦੂਰ ਹੋ ਗਈ ਅਤੇ ਕਰੋੜਾਂ ਪਾਪਾਂ ਦੀ ਜਿਹੜੀ ਮੈਲ ਲੱਗੀ ਹੋਈ ਸੀ ਅੰਦਰ, ਜਿਹਦੇ ਨਾਲ ਚੋਰ ਠੱਗ ਬਣਿਆ ਹੋਇਆ ਸੀ, ਰਾਮਾਰ ਬਣਿਆ ਹੋਇਆ ਸੀ, ਕਰਪਟ ਬਣਿਆ ਹੋਇਆ ਸੀ, ਜ਼ੁਲਮ ਅਤੇ ਜ਼ਾਲਮ ਬਣਿਆ ਹੋਇਆ ਸੀ, ਉਹ ਸਾਰੀ ਮੈਲ ਅੰਦਰੋਂ ਧੋਤੀ ਗਈ। ਉਹ ਹੈ ਸਾਧ ਸੰਗਤ ਦੀ ਕਿਰਪਾ। ਜੇ ਸੱਚਮੁੱਚ ਸਾਨੂੰ ਸਾਧ ਦੀ ਧਰਤੀ ਸਾਧ ਸੰਗਤ ਮਿਲ ਜਾਏ, ਅੱਜ ਦੁਖਾਂਤ ਕੀ ਹੈ, ਅੱਜ ਭੇਖਧਾਰੀ ਪਖੰਡੀ ਸਾਧ ਬਣ ਬੈਠਾ ਹੈ, ਵੱਡੇ ਵੱਡੇ ਡੇਰਿਆਂ ਦਾ ਮਾਲਕ ਸਾਧ ਬਣ ਬੈਠਾ ਹੈ, ਜਿਹਨੇ ਆਪਣੀ ਹੋਂਦ ਨਹੀਂ ਖਤਮ ਕੀਤੀ ਉਹ ਸਾਧ ਬਣ ਬੈਠਾ ਹੈ। ਉਹ ਆਪਣੀ ਹੋਂਦ ਖਤਮ ਕਰਨ ਦੀ ਬਜਾਏ ਆਪਣੇ ਆਪ ਨੂੰ ਹੀ ਰੱਬ ਆਖਦਾ ਹੈ। ਕਹਿਣ ਲੱਗੇ ਅਸੀਂ ਕਿਉਂਕਿ ਉੱਥੇ ਆਸਰਾ ਬਣਾਈ ਬੈਠੇ ਹਾਂ, ਉਸੇ 'ਤੇ ਭਰੋਸਾ ਕੀਤੀ ਬੈਠੇ ਹਾਂ, ਇਸ ਲਈ ਸਾਡੇ ਅੰਦਰੋਂ ਉਹ ਮੈਲ ਜਾ ਨਹੀਂ ਰਹੀ। ਅਤੇ ਗੁਰੂ ਨੇ ਆਖਿਆ, ਕਹਿਣ ਲੱਗੇ ਮਹਿਮਾ ਸਾਧੂ ਸੰਗ ਕੀ ਸੁਣੋ ਮੇਰੇ ਮੀਤਾ। ਅਗਲੀ ਲਾਈਨ ਵਿੱਚ ਕਹਿਣ ਲੱਗੇ ਮੈਲ ਖੋਈ ਕੋਟ ਅੱਗ ਹਰੇ ਨਿਰਮਲ ਭੈ ਚੀਤਾ। ਕਹਿਣ ਲੱਗੇ ਇਹ ਹੈ ਸਾਧ ਧਰਤੀ 'ਤੇ ਜਾਣ ਦਾ ਫਾਇਦਾ, ਚੋਰ ਨੂੰ ਵੀ ਹੋ ਜਾਂਦਾ ਹੈ। ਸਾਡੇ ਸਾਹਮਣੇ ਇਤਿਹਾਸ ਵੀ ਹੈ, ਸਾਡੇ ਸਾਹਮਣੇ ਬਾਣੀ ਵੀ ਹੈ। ਸਤਿਗੁਰੂ ਇਹੋ ਗੱਲ ਬਾਬਾ ਕਬੀਰ ਜੀ ਦੀ ਰਚਨਾ ਤੋਂ ਵੀ ਆਖ ਰਹੇ ਨੇ ਅਤੇ ਕਹਿੰਦੇ ਨੇ ਬਾਬਾ ਕਬੀਰ ਜੀ, ਹਾਲਾਂਕਿ ਸ਼ਬਦ ਇਹ ਜਿਹੜਾ ਸਲੋਕ ਹੈ ਇਹ ਗੁਰੂ ਪੰਚਮ ਪਾਤਸ਼ਾਹ ਜੀ ਦਾ ਹੈ, ਕਬੀਰ ਨੂੰ ਮੁਖਾਤਬ ਕਰਕੇ ਹੈ। ਇੱਥੇ ਤੁਸੀਂ ਪੜ੍ਹੋ, ਉੱਪਰ ਮਹੱਲਾ ਪੰਜਵਾਂ, ਕੁਝ ਸਲੋਕ ਬਾਬਾ ਕਬੀਰ ਜੀ ਦੇ ਅਖੀਰ 'ਤੇ ਉਸ ਗਿਣਤੀ 'ਚ ਵੀ ਨੇ ਜਿੱਥੇ ਮਹੱਲਾ ਪੰਜਵਾਂ ਹੈ। ਭਾਵ ਹੈ ਗੁਰੂ ਅਰਜਨ ਪਾਤਸ਼ਾਹ ਮਹੱਲਾ ਪੰਜਵਾਂ ਜਿਹੜੇ ਨੇ ਉਹ ਬਾਬਾ ਕਬੀਰ ਨੂੰ ਮੁਖਾਤਬ ਕਰਕੇ ਇਹ ਗੱਲ ਸਮਝਾ ਰਿਹਾ ਨੇ ਕਿ ਭਲਿਆ ਧਰਤੀ ਸਾਧ ਦੀ ਜਿਹੜੀ ਹੈ ਉਹਦੇ 'ਤੇ ਚੋਰ ਵੀ ਆ ਜਾਏ ਤਾਂ ਧਰਤੀ ਦਾ ਕੁਛ ਨਹੀਂ ਵਿਗੜਦਾ, ਨਹੀਂ ਕੁਝ ਵਿਗਾੜ ਸਕਦਾ। ਹਾਂ, ਚੋਰ ਨੂੰ ਲਾਹਾ ਜ਼ਰੂਰ ਮਿਲ ਜਾਂਦਾ ਹੈ ਕਿ ਜੇ ਉਹ ਸਤਸੰਗਤ ਵਿੱਚ ਆ ਜਾਏ ਤਾਂ ਉਹਦਾ ਜੀਵਨ ਬਦਲ ਜਾਂਦਾ ਹੈ। ਗੁਰੂ ਅਰਜਨ ਪਾਤਸ਼ਾਹ, ਗੁਰੂ ਪੰਚਮ ਪਾਤਸ਼ਾਹ ਬਾਬਾ ਕਬੀਰ ਜੀ ਦੀ ਦੇ ਨਾਮ 'ਤੇ ਬਹੁ ਨੂੰ ਮੁਖਾਤਬ ਕਰਕੇ ਇਹ ਲਫ਼ਜ਼ ਆਖ ਰਹੇ ਨੇ। ਕਬੀਰ ਧਰਤੀ ਸਾਧ ਕੀ, ਕਬੀਰ ਧਰਤੀ ਸਾਧ ਕੀ, ਤਸਕਰ ਬੈਠੇ ਤਸਕਰ ਬੈਠੇ ਧਰਤੀ ਸਾਧ ਕੀ, ਧਰਤੀ ਪਾਰ ਨਾ ਵਿਆਪੇ ਧਰਤੀ ਬਾਹਰ ਨਾ ਵਿਆਪੇ ਉਨਕੋ ਲਾਹੂ ਲਾਹੇ। ਉਹਦੇ ਵਾਸਤੇ ਲਾਏ ਹੀ ਲਾਏ ਨੇ, ਉਹਨੂੰ ਕੁਝ ਮਿਲ ਜਾਣਾ, ਉਹਦਾ ਅਸਰ ਸਾਧੂ 'ਤੇ ਨਹੀਂ ਪੈਣਾ, ਸਾਧ ਸੰਗਤ ਦਾ ਅਸਰ ਉਹਨੂੰ ਬਦਲ ਦੇਗਾ। ਧਰਤੀ ਭਾਰ ਨਾ ਵਿਆਪੇ ਧਰਤੀ ਭਾਰ ਨਾ ਵਿਆਪੇ ਉਨਕੋ ਲਾਹੂ ਲਾਹੇ ਉਨਕੋ ਲਾਹੂ ਲਾਹੇ ਧਰਤੀ ਸਾਧ ਕੀ
कबीर धरती साध की, धरती साध की, धरती साध की। तो साध संगत, सचमुच साधु दी संगत, जेड़ा अपना आप मिटा के लहर वांगू समुंदर विच समा चुका है। लहर समुंदर नहीं हो सकती, समुंदर विचों जन्म लेंदी है, पर लहर अपना आप दिखांदी है, कुछ पलां दी मेहमान हुंदी है। लहर खत्म हो जाती है, सागर रहिंदा है। इसलिए लहर नू कदी सागर नहीं आखिया जा सकता, बेशक सागर विचों पैदा होवे। इसलिए एक गल समझो, सतगुरु कृपा करन बख्शिश करन सानू साध संगत असल रूप विच है। जै साधु गोबिंद भजन कीर्तन नानक नीत, ना हो न तू न छुटै निकट न जाइयो दूत। उत्थे पंज चोर भी नेड़े नहीं जा सकते। साध दा अर्थ ही ये हो है जेड़ा मन नू साध ले, जेड़ा मन नू साध ही नहीं सकिया। सतगुरु ने बाणी विच एक गल आख दित्ती, मन मैं मत मैगल मिकदारा। मन जेगा जेड़ा है उन्दे विच मैं मत है, हंकार भरी बुद्धि, हर वेले मैं मैगल मिकदारा। उस मैं हों हों नाल वो हाथी होया होया है, हाथी जेड़ा बड़ा होया है। मन मैं मत मैगल मिकदारा। ते अगली लाइन विच कहंदे ने गुरु अंकस मार जिवालनारा। साधु संग साध संगत विच गुरु शब्द राही अंकस नाल ओनू अधीन करना है, ओनू साध के रखना है। सतगुरु कहंदे ने मन असाध साधे जन कोए। इसलिए साध ओ है जेड़ा मन नू साध लै, ते साध संगत है उस साध दी धरती, जिथे जे कोई चोर भी चला जाए तो उनके जीवन विच तब्दीली आ जाती है। जिथे जाके जीवन विच तब्दीली ना आवे उनू साध संगत नहीं कहते। इसलिए बाबा कबीर जी ने यह शब्द बड़ा स्पष्ट वरत्या, ते कहन लगे कबीर धरती साध की तस्कर बैसें गाए, धरती भार ना व्यापी उनको लाहू लाए। इन्हें शब्दों नाल खिमांदा जाचे खां फतेह बुलाओ। वाहिगुरु जी का खालसा, वाहिगुरु जी की।